ਟੈਂਕਾਂ ਸੀ ਅਸੀਂ ਅੱਤਵਾਦੀਆਂ ਰਸ਼ੀਨ ਗੰਨਾ ਔਰ ਸਰਿਆਮ ਸੜਕਾਂ ਤੇ ਘੁੰਮਦੇ ਨੇ ਸਾਤੋਂ ਡਰ ਲੱਗਦਾਗਾ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਆਹ ਗੀਤ ਲਾਉਂਦੇ ਨੇ ਆਹ ਰੋਡ ਸ਼ੋਅ ਕਰਦੇ ਨੇ ਇਹ ਕੀ ਗੱਲ ਆ ਸਾਊਂਡ ਬੰਦ ਕਰਵਾਓ ਜੀ ਨਹੀਂ ਅਸੀਂ ਵਿਰੋਧ ਕਰਾਂਗੇ ਚੌਂਕ 'ਚ ਆਵਾਂਗੇ ਆਮ ਆਦਮੀ ਪਾਰਟੀ ਕਿਉਂ ਮੂਰੇ ਆਉਂਦੀ ਆ ਇਹ ਕਿਉਂ ਮੂਰੇ ਆਉਂਦੇ ਨੇਗੇ अमित शाह ने बयान देता अमित शाह चिट्ठी लिखती की चिट्ठी आ चिट्ठी से कुछ नहीं जान बुझ के कट किया इन्होंने इस रैली को फ्लॉप करने के बारे कट किया इन्होंने असी चेतावनी देना आ भी जे सो तुम इन्नी हो तो असं उन्ने पंजाब के विद्यार्थी यानी यह प्रशासन की ड्यूटी बनती ही जदों असी 10 दिन पहला प्रोग्राम डिकलेयर किया होया तो प्रशासन ने क्यों नहीं रोकया इको थान के उत्ते पता है जो आम आदमी पार्टी के खिलाफ अज का प्रोग्राम है ये क्यों है जो कट होने दिता बराबर यह सोडा बिल्कुल जी गलती है एक करवाओ साउंड बंद करवाओ जी नहीं असं विरोध कराए चौंक च आवे करवाओ जी करवाओ इतने ਰਸ਼ੀਨ ਗੰਨਾ ਔਰ ਸਰਿਆਮ ਸੜਕਾਂ ਤੇ ਘੁੰਮਦੇ ਨੇ ਸਾਤੋਂ ਡਰ ਲੱਗਦਾਗਾ ਸਾਤੋਂ ਡਰ ਲੱਗਦਾ ਕੀ ਗੱਲ ਇਹ ਆਮ ਆਦਮੀ ਪਾਰਟੀ ਇਹ ਕੀ ਕਰ ਰਹੀ ਹੈਗਾ ਇੱਕ ਅਮਿਤ ਸ਼ਾਹ ਨੂੰ ਬਿਆਨ ਦੇਤਾ ਅਮਿਤ ਸ਼ਾਹ ਚਿੱਠੀ ਲਿਖਤੀ ਕੀ ਚਿੱਠੀ ਆ ਚਿੱਠੀ ਚ ਕੁਛ ਨਹੀਂ ਉਹ ਇੰਟਰਸਟੇਟ ਯੂਨੀਵਰਸਿਟੀ ਹੈ ਕਹਿੰਦੇ ਸਟੇਟ ਯੂਨੀਵਰਸਿਟੀ ਲੈ ਕੇ ਆਓ ਇਹਦੇ ਖਿਲਾਫ ਮਤਾ ਪਾਓ ਅਸੀਂ ਮੰਗ ਕਰ ਰਹੇ ਹਾਂ ਵੀ ਆ ਵਿਧਾਨ ਸਭਾ ਸੈਸ਼ਨ ਆ ਰਿਹਾ 24 ਤੋਂ 24 ਦੇ ਵਿੱਚ ਉੱਥੇ 24 ਤੋਂ ਸੈਸ਼ਨ ਆ ਰਿਹਾ ਹੈ ਉੱਥੇ ਸੈਸ਼ਨ ਦੇ ਵਿੱਚ ਮਤਾ ਲੈ ਕੇ ਆਉਣਾ ਇਹ ਜਾਣ ਬੁੱਝ ਕੇ ਕਰਦੇ ਆਗੇ ਇਹ ਕੀ ਆ ਇਹ ਬੀ ਟੀਮ ਬਣ ਕੇ ਕੰਮ ਕਰ ਰਿਹਾ ਸੈਂਟਰ ਖਿਲਾਫ ਲੜਦੇ ਆਗੇ ਚਲੋ ਚਲੋ ਸੈਂਟਰ ਖਿਲਾਫ ਲੜਦੇ ਆ ਜਦੋਂ ਆਮ ਆਦਮੀ ਪਾਰਟੀ ਕਿਉਂ ਮੂਰੇ ਆਉਂਦੀ ਆ ਇਹ ਕਿਉਂ ਮੂਰੇ ਆਉਂਦੇ ਨੇਗੇ ਜਦੋਂ ਪਤਾਗਾ ਵੀ 10 ਦਿਨ ਪਹਿਲਾਂ ਅਸੀਂ ਡਿਕਲੇਅਰ ਕਰਤਾ ਅਸ ਗੀਤ ਲਾਉਂਦੇ ਇੱਥੇ ਗੀਤ ਲਾ ਰਹੇ ਹਾਂਗੇ ਸਾਡਾ ਪ੍ਰੋਗਰਾਮ ਖਰਾਬ ਕਰ ਰਹੇ ਹਾਂਗੇ ਇਹ ਆਮ ਆਦਮੀ ਪਾਰਟੀ ਇਹ ਪੰਜਾਬ ਦੇ ਹਿੱਤਾਂ ਨੂੰ ਦਰਕਰਾਰ ਕਰ ਰਹੀ ਹੈਗੀ ਇਹ ਬੀਜੇਪੀ ਖਲ ਬੀਜੇਪੀ ਦੀ ਬੀ ਟੀਮ ਆ ਗਈ ਇਸ ਵਾਸਤੇ ਅਸੀਂ ਦਾ ਵਿਰੋਧ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂਗੇ ਇਹਨਾਂ ਨੂੰ ਇੱਥੇ ਦਵਲੋ ਇਹ ਜਣੀ ਕੇਂਦਰੀਕਰਨ ਕਰ ਰਹੇ ਹਾਂਗੇ ਅਸੀਂ ਜਣੀ ਰੋਡ ਸ਼ੋਅ ਇੱਕ ਸਾਡਾ ਰੋਡ ਸ਼ੋਅ ਆ ਰੋਡ ਸ਼ੋਅ ਦਾ ਹੋਰ ਪਾਸੇ ਕਰਨ ਪੰਜਾਬ ਦੇ ਵਿਦਿਆਰਥੀ ਨੂੰ ਨਹੀਂ ਬਰਦਾਸ਼ਤ ਕਰਨਗੇ ਕਿੰਨੇ ਦਿਨ ਹੋ ਗਏ ਅਸੀਂ ਇਹਨਾਂ ਦੇ ਪਿੰਡਾਂ 'ਚੋਂ ਆਇਆਂਗੇ ਇਹ ਸਾਡਾ ਪ੍ਰੋਗਰਾਮ ਆ ਗੀਤ ਲਾ ਰਹੇ ਹਾਂਗੇ ਅਸੀਂ ਰੋਸ ਚਾਂਗੇ ਸਾਡੀ ਯੂਨੀਵਰਸਿਟੀ ਖੋਈ ਜਾ ਰਹੀ ਆ ਸਾਡੀ ਜਣੀ ਵਿਰਾਸਤ ਆ ਗਈ ਹੋ ਤੇ ਇਹਨੂੰ ਅਸੀਂ ਉਹਦੇ ਖਿਲਾਫ ਪ੍ਰੋਟੈਸਟ ਕਰ ਦਿਆਂਗੇ ਭਗਵੰਤ ਮਾਨ ਸਰਕਾਰ ਸਾਡੇ ਮੂਹਰੇ ਬੈਰੀਗੇਡ ਲਾ ਲੈਂਦੀ ਆ ਅਸੀਂ ਉਦੋਂ ਚੰਡੀਗੜ੍ਹ ਜਾਣਾ ਸੀ ਉਦੋਂ ਵੀ ਜਿਹੜੀ ਮੋਹਾਲੀ ਪੁਲਿਸ ਸਾਨੂੰ ਕਿਉਂ ਘੇਰਦੀ ਆ ਅੱਜ ਆ ਬੀਜੇਪੀ ਦਾ ਕੇਵਲ ਢਿੱਲੋ ਜਿਹੜਾ ਇੱਥੋਂ ਚੋਣਾਂ ਲੜ ਰਿਹਾ ਉਹਦੇ ਖਿਲਾਫ ਅਸੀਂ ਦਫ਼ਤਰ ਘੇਰਨਾ ਸੀ ਪਰ ਪੰਜਾਬ ਪੁਲਿਸ ਫੇਰ ਰੋਕਦੀ ਆ ਇੱਥੋਂ ਇਹ ਗੱਲ ਸਾਫ਼ ਹੁੰਦੀ ਆ ਪੰਜਾਬੀ ਜਿਹੜੀ ਇੱਕ ਗੱਲ ਨਹੀਂ ਕਹਿੰਦੇ ਸੀ ਉਹ ਗੱਲ ਕਹਿੰਦੇ ਸੀ ਵੀ ਬੀਜੇਪੀ ਦੀ ਇਹ ਬੀ ਟੀਮ ਆ ਅੱਜ ਬਾਈ ਜ਼ਾਹਰ ਹੋ ਰਿਹਾ ਅੱਜ ਪਤਾ ਲੱਗ ਰਿਹਾ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਉਹ ਗੀਤ ਲਾਉਂਦੇ ਨੇ ਆਹ ਰੋਡ ਸ਼ੋਅ ਕਰਦੇ ਨੇ ਇਹ ਕੀ ਗੱਲ ਉਧਰ ਦੇਖੋ ਕਿੰਨਾ ਟੈਂਕ ਲਾਏਗਾ ਉਹ ਇਸ ਕਰਕੇ ਅਸੀਂ ਦਾ ਵਿਰੋਧ ਕਰਦੇ ਆ ਪ੍ਰਸ਼ਾਸਨ ਵੀ ਆਏਗਾ ਅਸੀਂ ਇੱਥੇ ਕੰਟੀਨਿਊ ਕਰਦੇ ਹਾਂ ਕੋਈ ਗੱਲ ਨਹੀਂ ਬੈਠੋ ਬਾਈ ਇੱਥੇ ਬੈਠੋ ਕਹਿੰਦੇ ਸਾਊਂਡ ਬੰਦ ਕਰਾਵਾਂ ਬੈਠੋ ਬਾਈ ਸਾਊਂਡ ਜਿਹੜਾ ਉਹ ਚੱਲ ਰਿਹਾ ਸਾਊਂਡ ਉੱਚੀ ਆਵਾਜ਼ ਦੇ ਵਿੱਚ ਜਿਹੜਾ ਸਾਊਂਡ ਆ ਉਹ ਚੱਲ ਰਿਹਾ